Good afternoon, everyone. Today we are going to start with the first chapter of business studies of class plus 2 commerce. First chapter name is Nature and Significance of Management. In plus 2 class, we will discuss in detail about process, meaning and concept of management. So first of all, let us discuss about meaning of management. Management is the art of getting things done through others. This definition is given by Mary Parker. ਮੈਨੇਜਮੈਂਟ ਦਾ ਮਤਲਬ ਹੈ ਕਿ ਇਹ ਇੱਕ ਕਲਾ ਹੈ ਜਿਸ ਰਾਹੀਂ ਅਸੀਂ ਦੂਸਰਿਆਂ ਕੋਲੋਂ ਆਪਣਾ ਕੰਮ ਲੈਂਦੇ ਹਾਂ। ਮੈਨੇਜਮੈਂਟ ਸਾਨੂੰ ਹਰ ਫੀਲਡ 'ਚ ਰਿਕੁਆਇਰਡ ਹੈ, ਵੈਦਰ ਉਹ ਇੱਕ ਫੈਮਿਲੀ ਹੈ, ਕੋਈ ਆਰਗੇਨਾਈਜੇਸ਼ਨ ਹੈ ਜਾਂ ਕੋਈ ਸਕੂਲ ਹੈ। ਜਿੱਥੇ ਵੀ ਅਸੀਂ ਕੋਈ ਵੀ ਕੰਮ ਪਰਫੋਰਮ ਕਰਨਾ ਹੈ ਉੱਥੇ ਸਾਨੂੰ ਮੈਨੇਜਮੈਂਟ ਰਿਕੁਆਇਰਡ ਹੋਏਗੀ। ਵਿਦਆਊਟ ਮੈਨੇਜਮੈਂਟ ਕਿਸੇ ਵੀ ਟਾਸਕ ਨੂੰ ਅਕੰਪਲਿਸ਼ ਕਰਨਾ ਪੋਸੀਬਲ ਨਹੀਂ ਹੈ। ਨਾਓ ਲੈਟ ਅਸ ਡਿਸਕਸ about concept of management. Management is an activity which is necessary where group of people is working in an organization. It means जिथे भी group of persons मिलके काम करेंगे उथे definitely सानू management करनी ही पड़ेगी. Now let us discuss about modern concept of management. It has 3 parts. Management is a process. It helps in achieving performance with full efficiency and effectiveness. As well, management also helps us in achievement of organizational goal. Now let us discuss these points in detail. Management as a process means कि ਇਹਦੇ 'ਚ proper ਇੱਕ procedure follow ਕੀਤਾ ਜਾਂਦਾ ਹੈ ਕਿਸੇ ਵੀ ਕੰਮ ਨੂੰ manage ਕਰਨ ਲਈ। Next ਹੈ efficient and effective performance. ਇਹਦੇ 'ਚ ਐਫੀਸ਼ੀਐਂਸੀ ਦਾ ਮਤਲਬ ਹੈ ਕਿ ਆਪਣੇ ਕੰਮ ਨੂੰ ਇਸ ਤਰ੍ਹਾਂ ਕਰਨਾ ਕਿ ਅਸੀਂ ਆਪਣੇ ਰਿਸੋਰਸਿਸ ਨੂੰ ਮੈਕਸਿਮਮ ਯੂਟੀਲਾਈਜ਼ ਕਰ ਸਕੀਏ ਔਰ ਵੇਸਟੇਜ ਨੂੰ ਮਿਨੀਮਾਈਜ਼ ਕਰ ਸਕੀਏ। ਇਫੈਕਟਿਵਨੈਸ ਦਾ ਮਤਲਬ ਹੈ ਆਪਣੇ ਟਾਰਗੇਟ ਨੂੰ ਵਿਦਿਨ ਟਾਈਮ ਅਚੀਵ ਕਰਨਾ। ਸੋ ਮੈਨੇਜਮੈਂਟ ਸਾਨੂੰ ਆਪਣੇ ਕੰਮ ਨੂੰ ਐਫੀਸ਼ੀਐਂਟਲੀ ਐਂਡ ਇਫੈਕਟਿਵਲੀ ਪਰਫੋਰਮ ਕਰਨ 'ਚ ਹੈਲਪ ਕਰਦੀ ਹੈ। ਲਾਸਟ ਵਨ ਇਜ਼ ਅਚੀਵਮੈਂਟ ਆਫ ਆਰਗੇਨਾਈਜੇਸ਼ਨਲ ਗੋਲ। ਇਟ ਮੀਨਸ ਮੈਨੇਜਮੈਂਟ ਸਾਨੂੰ ਸਾਡੇ ਗੋਲ ਨੂੰ ਅਚੀਵ ਕਰਨ 'ਚ ਹੈਲਪ ਕਰਦੀ ਹੈ। ਅਗਰ ਅਸੀਂ ਮੈਨੇਜ ਨਹੀਂ ਕਰਾਂਗੇ ਤਾਂ ਅਸੀਂ ਕਦੇ ਵੀ ਆਪਣੇ ਗੋਲ ਨੂੰ ਅਕੰਪਲਿਸ਼ ਨਹੀਂ ਕਰ ਪਾਵਾਂਗੇ। There are some other concepts of management. Let us discuss in detail. First is management as a noun. As a noun means ਇਸ 'ਚ ਉਹ ਸਾਰੇ ਪਰਸਨਸ ਇਨਕਲੂਡ ਹਨ ਜੋ ਕਿ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਮੈਨੇਜਮੈਂਟ ਦਾ ਕੰਮ ਪਰਫੋਰਮ ਕਰਦੇ ਹਨ। ਫॉर एग्जाम्पल बोर्ड ऑफ डायरेक्टर्स, मैनेजिंग डायरेक्टर, जनरल मैनेजर एटसेट्रा. Next is management as a process. As a process means ਇਸ 'ਚ ਇੱਕ proper procedure follow ਕੀਤਾ ਜਾਂਦਾ ਹੈ such as planning, organizing, staffing, directing, coordination and controlling. ਇਹ points ਕੀ ਹਨ ਇਹ ਆਪਾਂ ਇਸ ਚੈਪਟਰ ਦੇ ਲਾਸਟ 'ਚ ਪੂਰੀ ਡਿਟੇਲ 'ਚ ਡਿਸਕਸ ਕਰਾਂਗੇ। ਓਵਰਆਲ ਇਸ ਪਾਰਟ ਦਾ ਮੀਨਿੰਗ ਹੈ ਕਿ ਇਹਦੇ 'ਚ ਇੱਕ ਪ੍ਰੋਪਰ ਪ੍ਰੋਸੀਜਰ ਫੋਲੋ ਕੀਤਾ ਜਾਂਦਾ ਹੈ। ਐਜ਼ ਅ ਪ੍ਰੋਸੈਸ ਇਹਦੀਆਂ ਕੁਝ ਇੰਪਲੀਕੇਸ਼ਨਸ ਨੇ। ਇਟ ਇਜ਼ ਅ ਸੋਸ਼ਲ ਪ੍ਰੋਸੈਸ ਮੀਨਸ ਇਹ ਸੋਸ਼ਲ ਪ੍ਰੋਸੈਸ ਤਾਂ ਹੈ ਕਿਉਂਕਿ ਇਹਦੇ ਵਿੱਚ ਸੁਸਾਇਟੀ ਦੇ ਪਰਸਨਸ ਨਾਲ ਸਾਨੂੰ ਇੰਟਰੈਕਸ਼ਨ ਕਰਨੀ ਪੈਂਦੀ ਹੈ। ਨੈਕਸਟ ਇਜ਼ ਇੰਟੀਗ੍ਰੇਟਿਡ ਪ੍ਰੋਸੈਸ। ਇਟ ਮੀਨਸ ਇਹਦੇ 'ਚ ਅਸੀਂ ਸਾਰੇ ਹਿਊਮਨ ਬੀਇੰਗਸ ਦੇ ਐਫਰਟਸ ਨੂੰ ਮਿਲਾ ਕੇ ਚਲਾਉਣਾ ਹੁੰਦਾ ਹੈ। ਇਟ ਇਜ਼ ਅ ਇੰਟਰੈਕਟਿਵ ਪ੍ਰੋਸੈਸ। ਇੰਟਰੈਕਟਿਵ ਪ੍ਰੋਸੈਸ ਦਾ ਮਤਲਬ ਹੈ ਕਿ ਇੱਕ ਫੰਕਸ਼ਨ ਨੂੰ ਪਰਫੋਰਮ ਕਰਨ ਲੱਗਿਆਂ ਦੂਸਰਾ ਫੰਕਸ਼ਨ ਆਟੋਮੈਟਿਕਲੀ ਇਹਦਾ ਪਾਰਟ ਬਣ ਸਕਦਾ ਹੈ। ਜਿਵੇਂ ਕਿ ਪਲੈਨਿੰਗ ਐਂਡ ਕੰਟਰੋਲਿੰਗ ਇੱਕੋ ਟਾਈਮ 'ਤੇ ਨਾਲ ਚੱਲ ਸਕਦੇ ਆ। ਲਾਸਟ ਇਜ਼ ਕੰਟੀਨਿਊਸ ਪ੍ਰੋਸੈਸ। ਮੈਨੇਜਮੈਂਟ ਇੱਕ ਕੰਟੀਨਿਊਸ ਪ੍ਰੋਸੈਸ ਹੈ ਮੀਨਸ ਸਾਰੇ ਫੰਕਸ਼ਨਸ ਲਗਾਤਾਰ ਚੱਲਦੇ ਰਹਿੰਦੇ ਹੈ। ਕੋਈ ਵੀ ਟਾਈਮ ਐਸਾ ਨਹੀਂ ਆਏਗਾ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਜਦੋਂ ਆਪਾਂ ਮੈਨੇਜਮੈਂਟ ਦਾ ਕੋਈ ਵੀ ਕੰਮ ਪਰਫੋਰਮ ਨਾ ਕਰ ਰਹੇ ਹੋਈਏ। ਸੋ ਮੈਨੇਜਮੈਂਟ ਇੱਕ ਕੰਟੀਨਿਊਸ ਪ੍ਰੋਸੈਸ ਹੈ ਜੋ ਨਿਰੰਤਰ ਆਰਗੇਨਾਈਜੇਸ਼ਨ ਦੇ ਵਿੱਚ ਚੱਲਦਾ ਰਹਿੰਦਾ ਹੈ। ਨੈਕਸਟ ਇਜ਼ ਮੈਨੇਜਮੈਂਟ ਐਜ਼ ਐਨ ਐਕਟੀਵਿਟੀ। ਮੈਨੇਜਮੈਂਟ ਇੱਕ ਐਕਟੀਵਿਟੀ ਹੈ। ਕਿਸ ਤਰ੍ਹਾਂ? ਇੰਟਰਪਰਸਨਲ ਐਕਟੀਵਿਟੀ ਮਤਲਬ ਇਹਦੇ 'ਚ ਮੈਨੇਜਰ ਨੂੰ ਦੂਸਰੇ ਪਰਸਨਸ ਨਾਲ ਇੰਟਰੈਕਸ਼ਨ ਕਰਨੀ ਪੈਂਦੀ ਹੈ। ਮੈਨੇਜਮੈਂਟ ਇੱਕ ਡਿਸੀਜ਼ਨਲ ਐਕਟੀਵਿਟੀ ਹੈ ਮੀਨਸ ਇੱਕ ਮੈਨੇਜਰ ਨੂੰ ਕਈ ਤਰ੍ਹਾਂ ਦੇ ਡਿਸੀਜ਼ਨਸ ਲੈਣੇ ਪੈਂਦੇ ਹੈ। ਨੈਕਸਟ ਇਜ਼ ਇਨਫੋਰਮੇਟਿਵ ਐਕਟੀਵਿਟੀ। ਇਹਦਾ ਮਤਲਬ ਮੈਨੇਜਰ ਨੂੰ ਰੈਗੂਲਰਲੀ ਵਿਦਿਨ ਦਾ ਆਰਗੇਨਾਈਜੇਸ਼ਨ ਐਂਡ ਆਊਟਸਾਈਡ ਦਾ ਆਰਗੇਨਾਈਜੇਸ਼ਨ ਕਾਫੀ ਲੋਕਾਂ ਨਾਲ ਕਮਿਊਨੀਕੇਟ ਕਰਕੇ ਇਨਫੋਰਮੇਸ਼ਨ ਸ਼ੇਅਰ ਕਰਨੀ ਪੈਂਦੀ ਹੈ। ਮੈਨੇਜਮੈਂਟ ਐਜ਼ ਅ ਗਰੁੱਪ।
ਐਜ਼ ਅ ਗਰੁੱਪ ਦਾ ਮਤਲਬ ਹੈ ਕਿ ਬਹੁਤ ਸਾਰੇ ਲੋਕ ਹਨ ਜੋ ਕਿ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਮੈਨੇਜਮੈਂਟ ਦਾ ਫੰਕਸ਼ਨ ਪਰਫਾਰਮ ਕਰਦੇ ਹਨ। In these points, there are also given types of manager. First is family manager. Family manager ਉਹ ਲੋਕ ਹਨ ਜਿਨ੍ਹਾਂ ਦਾ ਫੈਮਿਲੀ ਬੈਕਗਰਾਉਂਡ ਹੀ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹਨਾਂ 'ਚ ਮੈਨੇਜਮੈਂਟ ਦੇ ਗੁਣ ਆਟੋਮੈਟਿਕਲੀ ਆ ਜਾਂਦੇ ਹਨ। ਨੈਕਸਟ ਇਜ਼ ਪ੍ਰੋਫੈਸ਼ਨਲ ਮੈਨੇਜਰ। ਪ੍ਰੋਫੈਸ਼ਨਲ ਮੈਨੇਜਰ ਉਹ ਹੁੰਦੇ ਹਨ ਜਿਹੜੇ ਕਿ ਮੈਨੇਜਮੈਂਟ ਦੇ ਫੀਲਡ ਵਿੱਚ ਪ੍ਰੋਫੈਸ਼ਨਲ ਡਿਗਰੀ ਹਾਸਿਲ ਕਰਦੇ ਹਨ। ਲਾਸਟ ਇਜ਼ ਸਿਵਲ ਸਰਵੈਂਟਸ। ਸਿਵਲ ਸਰਵੈਂਟਸ ਉਹ ਹਨ ਜਿਹੜੇ ਕਿ ਪਬਲਿਕ ਅੰਡਰਟੇਕਿੰਗ ਨੂੰ ਮੈਨੇਜ ਕਰਦੇ ਹਨ। ਪਬਲਿਕ ਅੰਡਰਟੇਕਿੰਗ ਮਤਲਬ ਉਹ ਵਾਲੇ ਬਿਜ਼ਨਸ ਜਿਹੜੇ ਕਿ ਗਵਰਨਮੈਂਟ ਦੇ ਅੰਡਰ ਹਨ। ਲਾਸਟ ਕੰਸੈਪਟ ਇਜ਼ ਮੈਨੇਜਮੈਂਟ ਐਜ਼ ਅ ਡਿਸਿਪਲਿਨ। ਐਜ਼ ਅ ਡਿਸਿਪਲਿਨ ਮਤਲਬ ਇਹਦੇ 'ਚ ਸਾਨੂੰ ਬੋਡੀ ਆਫ ਨੌਲੇਜ ਰਿਕੁਆਇਰਡ ਹੈ, ਸਾਨੂੰ ਕੋਡ ਆਫ ਕੰਡਕਟ ਫੋਲੋ ਕਰਨੇ ਪੈਂਦੇ ਹੈ। ਜਿਸ ਨੂੰ ਇਸ ਚੀਜ਼ ਦੀ ਪ੍ਰੋਪਰ ਨੌਲੇਜ ਹੋਏਗੀ ਉਹੀ ਬਿਜ਼ਨਸ ਨੂੰ ਮੈਨੇਜ ਕਰ ਸਕਦਾ ਹੈ। ਸੋ ਮੈਨੇਜਮੈਂਟ ਐਜ਼ ਅ ਡਿਸਿਪਲਿਨ ਇਨਕਲੂਡਸ ਆਰਗੇਨਾਈਜ਼ਡ ਐਂਡ ਸਿਸਟਮੈਟਿਕ ਬੋਡੀ ਆਫ ਨੌਲੇਜ। ਮੀਨਸ ਇਹਦੇ 'ਚ ਪਹਿਲਾਂ ਸਾਨੂੰ ਸਿਸਟਮੈਟਿਕ ਨੌਲੇਜ ਹੋਣੀ ਚਾਹੀਦੀ ਹੈ ਔਰ ਉਹ ਨੌਲੇਜ ਸਾਨੂੰ ਆਉਂਦੀ ਕਿਵੇਂ ਹੈ? ਥਰੂ ਟੀਚਿੰਗ ਐਂਡ ਟ੍ਰੇਨਿੰਗ। ਇਹ ਜਦੋਂ ਸਾਨੂੰ ਕੋਈ ਪੜ੍ਹਾਏਗਾ ਅਤੇ ਸਾਨੂੰ ਟ੍ਰੇਨਿੰਗ ਦੇਗਾ ਤਾਂ ਅਸੀਂ ਮੈਨੇਜਮੈਂਟ ਸਿੱਖ ਸਕਦੇ ਹਾਂ। ਕੁਆਲੀਫਾਈਡ ਪਰਸਨਸ ਟੂ ਪ੍ਰੋਵਾਈਡ ਨੌਲੇਜ। ਮੈਨੇਜਮੈਂਟ ਦੀ ਨੌਲੇਜ ਸਾਨੂੰ ਪ੍ਰੋਵਾਈਡ ਕੌਣ ਕਰਦੇ ਹਨ? ਉਹ ਲੋਕ ਜਿਹੜੇ ਖੁਦ ਇਸ ਫੀਲਡ 'ਚ ਕੁਆਲੀਫਾਈਡ ਹਨ ਅਤੇ ਇਸ ਚੀਜ਼ 'ਚ ਨੌਲੇਜੇਬਲ ਹਨ, ਉਹੀ ਸਾਨੂੰ ਇਸ ਚੀਜ਼ ਦੀ ਨੌਲੇਜ ਪ੍ਰੋਵਾਈਡ ਕਰ ਸਕਦੇ ਹਨ। ਰੈਸਟ ਆਫ ਦਾ ਚੈਪਟਰ ਵੀ ਵਿਲ ਡਿਸਕਸ ਇਨ ਪਾਰਟ 2। ਥੈਂਕ ਯੂ।